बिस्मिल्लाहिर्रहमानिर्रहीम। अस्सलाम वालेकुम दोस्तों, क्या हाल है? तबीयत से ठीक है? मैं हूं जैसन, आप देख रहे हैं मेरे YouTube चैनल मुजाहिद ऑफिशियल व्लॉग। उम्मीद करता हूं सब ठीक ठाक होंगे, खैर खैर से होंगे। वेलकम करते हैं अपने YouTube चैनल में। तो बाहर में आया हूं और यहां पे एक जयपुर वाले भाई फिर रहे हैं और इनसे पूछते हैं कि आप जयपुर कितने दिन से चला रहे हो? इन्होंने थोड़ी बना लिया है। और ये ट्रैक्टर का क्या हिसाब किताब होता है? कौन सा ट्रैक्टर चलाते हो? आपका कितना खर्चा होता है? आप मूल खरीदते हो या आप किसी को बना कर देते हो? अगर बना कर देते हो वो कितने में बना कर देते हो और इसका क्या हिसाब किताब है? अगर ख़राब हो जाए तो फिर ये आप ही ठीक कर लेते, ये फिर मैकेनिक होता है। तो चल के उनसे पूछते हैं और उनसे पूछते हैं कि आपने कितना कमा लिया और इसके लिए, इस काम के लिए, इस चैपर के लिए कितने आदमी होने चाहिए। जो भी बात होगी उनसे करके पूछते हैं। वीडियो के साथ आते रहना, वीडियो को स्किप नहीं करना। तो ये चाचू आ गया। अस्सलाम वालेकुम। वालेकुम अस्सलाम। क्या हाल है चाचू? अल्हम्दुलिल्लाह। चाचू के नाम है अपना? अल्लाह रखा जी। कित्थों आए हो? घड़ा मोड़ पे जी। अच्छा चाचू, ये जेडी चैपर चल रही है ये तुहाडी अपनी है या किसी दी चला रहे हो? ड्राइवरी ते हां जी, एक खाना दी चैपर। अच्छा चाचू, ये जेडी चैपर चल रही है जी, इस नाल तुसी खुद खरीदया है या इन्हें बना के दे रहे हो? खाना खरीदा है जी। अच्छा जी, असि जेडे ना तूड़ी बना के बाहर मोल बेच दे। ये नाल की तुसी खरीदया है, ये किले दे हिसाब नाल खरीदया है ना या किले दे हिसाब नाल? किले दे हिसाब। अच्छा चाचू, अगर तुम कोई आके बना के दियो सानो, वो किवें तुसी बना के देंदे हो? 5500 रुपया ट्राली दा। अच्छा, एक ट्राली दा? ट्राली दा 5500 रुपया। नाल उते दा सिर्फ जेड़ चैपर आईयां ते उदन के रेट आई ते हुन के रेट है भैया? उस टाइम तो मकसद तो डीजल सस्ता आई ना, ते कम रेट आई। अच्छा, डीजल महंगा होली वजह तो 5500 रुपया ले रहे हैं। पर अभी अपना नाल खरीद के ये थोड़ी ट्राली दी नाल खरीद के थोड़ी अगर बेच दे हैं, अभी 17000 दी ट्राली बेच रहे हैं। अच्छा, ये जेड़ी तुसी नाल खरीदया है ये कितने दा खरीदया है? 4000 दा किलो खरीदया है। 4000 किलो खरीदया है। इस पे कोई तानु बचत भी है? चैपर खराब हो जाती है ਤੇ ਇਹਦਾ ਕੋਈ ਤੁਸੀਂ ਮਕੈਨਿਕ ਰੱਖਿਆ ਹੈ ਜਾਂ ਤੁਸੀਂ ਆਪ ਹੀ ਠੀਕ ਕਰ ਲੈਂਦੇ? ਬੈਰਨ ਬੈਰਨ ਤੋਂ ਲਿਆ ਕੇ ਆਪ ਪਾ ਲਈਦਾ। ਅਗਰ ਕੋਈ ਬੈਲਟ ਦਾ ਕੋਈ ਐਵੇਂ ਦਾ ਮਸਲਾ ਬਣ ਜਾਂਦਾ ਤਾਂ ਫਿਰ ਸਾਨੂੰ ਮਿਸਤਰੀ ਜਾਣਾ ਪੈਂਦਾ। ਛੋਟਾ ਮੋਟਾ ਕੰਮ ਅਸੀਂ ਆਪ ਕੋਲ ਹੀ ਕਰ ਲਈਦਾ। ਚੈਪਰ ਦੇ ਵਿੱਚ ਕਿਹੜੀ ਚੀਜ਼ ਹੈ ਜਿਹੜੇ ਕੁੜੀ ਕੁੜੀ ਬਣਾ ਕੇ ਪਿੱਛੇ ਵੇਚ ਰਹੀ ਹੈ? ਯਾਨੀ ਕਿ ਉਹ ਕਟਾਏ ਕੁੜੀਆਂ ਲੱਗੀ ਹੋਈਆਂ ਨੇ, ਉਹ ਕੱਟ ਰਹੀਆਂ ਨੇ, ਕੱਟ ਕੇ ਤੇ ਉਹ ਸਵਾਦ ਦੇ ਪੱਕੇ ਦੀ ਸਾਈਡ ਤੇ ਕੁੜੀ ਉਹ ਯਾਨੀ ਕਿ ਬਰੀਕ ਕਰ ਕੇ ਉਹ ਪੱਕੇ ਦੀ ਸਾਈਡ ਲਾਲੀ ਜਾ। ਅੱਛਾ, ਇਹਦੇ ਵਿੱਚ ਪੱਖੇ ਲੱਗੇ ਹੋਏ? ਇਹ ਤਾਂ ਕੋਈ ਛਾਣੇ ਵੀ ਲੱਗੇ ਆ? ਛਾਣਾ ਵੀ ਲੱਗੋ ਆ, ਪੱਖਾ ਵੀ ਲੱਗੋ ਆ, ਛੁਰੀਆਂ ਵੀ ਲੱਗੇ ਹੋਏ ਆ। ਛੁਰੀਆਂ ਕਟਾਈ ਕਰ ਰਹੇ ਆ, ਅਗਲੀ ਤਲਵੀਂ ਛੁਰੀ ਜਿਹੜੀ ਉਹ ਕਟਾਈ ਕਰ ਕੇ ਨਾੜ ਵੀ ਜਾਂਦੇ ਨੇ ਜੀ। ਅੱਗੇ ਜਾਲ ਦੇ ਵਿੱਚ ਛੁਰੀ ਲੱਗੀ ਆ, ਉਹ ਫਿਰ ਉਸ ਵਿੱਚ ਆ ਰਹੀ, ਉਹ ਵੀ ਕਿਤੇ ਜਾਲ ਜਾ ਰਹੀ, ਜਾਲ ਕਿਤੇ ਪੱਕੇ ਜਾ ਰਹੀ। ਵੀ ਜਿਹੜੀ ਛੁਰੀਆਂ ਪਈਆਂ, ਛੁਰੀ ਛੁਰੀ ਤੇ ਲੱਗੀਆਂ ਜਾਂ ਪਿੱਛੇ ਵੀ ਕੋਈ ਲੱਗੀ ਹੋਈ ਆ? ਅੱਛਾ ਅੱਛਾ, ਕਮ ਅਜ ਕਮ ਇੱਕ ਟਰਾਲੀ ਪਿੱਛੇ ਕਿਤਨੇ ਦਾਣੇ ਨਿਕਲ ਆਉਂਦੇ ਨੇ? ਕਮ ਅਜ ਕਮ ਅਗਰ ਨਿਆਣੇ ਜ਼ਿਆਦਾ ਪਾਇਓ ਸਿੱਟੇ ਹੋਏ ਹੋਣ ਤੇ ਕਮ ਅਜ ਕਮ 10-12 ਕਿਲੋ ਦਾਣੇ, 15 ਕਿਲੋ ਨਿਕਲ ਆਉਂਦੇ। ਜਦੋਂ ਦਾ ਸੀਜ਼ਨ ਸਟਾਰਟ ਹੋਇਆ ਤੇ ਹੁਣ ਤੱਕ ਤੁਸੀਂ ਕਿਤਨੇ ਕਿੱਲੇ ਕਟਾਈ ਕਰ ਲਈਏ ਨਾੜ ਦੀ? ਮੈਂ ਤਕਰੀਬਨ ਅਸੀਂ ਜੀ ਸਾਡੇ ਕੋਲ 400 ਕਿਲੋ, ਅਸੀਂ ਜੀ ਸਿਰਫ ਬਾਕੀ ਜਿਹੜਾ ਨਾ ਇੱਕ ਮੁਰੰਬਾ ਬਾਕੀ 25 ਕਿਲੋ ਬਾਕੀ ਰਹਿ ਗਿਆ। ਅੱਛਾ, ਜਿੱਤਨ ਤੁਸੀਂ ਕਟਾਈ ਕੀਤੀ ਹੈ ਤੁਸੀਂ ਸਾਰਾ ਖਰੀਦਿਆ ਜਾਂ ਕੱਢ ਕੇ ਦਿੱਤਾ? ਟੋਟਲ ਖਰੀਦਿਆ, 400 ਕਿਲੋ ਦੀ ਖਰੀਦ ਕੇ
ਕਟਾਈ ਕਰਦੇ ਪਏ, ਟਰਾਲਾ ਸਾਡਾ ਪਿੱਛੇ ਹੈ, ਉਹ ਤੂੜੀ ਲਾਦ ਕੇ ਲੈ ਜਾਏ, ਕਦੇ ਮਕਾਨ, ਕਦੇ ਮਹਿਲਤੀ, ਕਦੇ ਖਾਨਾਬਾਦ, ਯਾਨੀ ਕਿ ਤੂੜੀ ਪਚਵੰਜਾ ਹਾਰਸ ਪਾਵਰ ਕੰਮ ਦਿੰਦੀ ਹੈ। ਤੁਸੀਂ ਕਿਤਨੇ ਕਮਾ ਲਿਓ ਸਨ? ਅਲਹਮਦੁਲਿਲਾ, ਅੱਲਾ ਪਾਕ ਦਾ ਕਰਮ ਹੈ, ਸਾਡੀ ਇਸ ਟਾਈਮ ਲੱਖ ਲੱਖ ਰੁਪਏ ਤਨਖਾਹ ਹੈ, ਸੱਤ ਬੰਦਿਆਂ ਦੀ। ਅੱਛਾ, ਸੱਤਾਂ ਬੰਦਿਆਂ ਦੀ 7 ਲੱਖ ਰੁਪਏ ਤਨਖਾਹ ਹੈ, ਡੀਜ਼ਲ ਕਾਢ ਕੇ ਸਾਰਾ ਕੁਝ ਕਾਰ ਕਰਾ ਕੇ, ਆਖਿਰ ਮਾਲਕਾਂ ਨੂੰ ਕੋਈ 2-2.5-3 ਲੱਖ ਬਚ ਜਾਣਾ ਜੀ। ਸਹੀ, ਨਹੀਂ ਨਹੀਂ ਮੋਰ ਤੇ ਜ਼ਬਰਦਸਤ ਕੰਮ ਹੋ ਗਿਆ ਯਾਰ। ਇਹ ਜੇ ਤੁਸੀਂ ਥੋੜੀ ਬਾਅਦ ਵਿਚੇਂਦੇ ਪਏ ਹੋ, ਇਹਦੀ ਗੱਠ ਬਣਾਈ ਦਿਓ? ਨਹੀਂ ਜੀ, ਗੱਠ ਨਹੀਂ, ਖੁੱਲੀ ਜਾ ਕੇ ਬੋਂਗੇ ਪਾ ਕੇ ਲੈ ਕੇ ਉੱਥੇ ਵਧਨ ਕਰਾ ਕੇ ਅਗਲੇ ਦਿਨ। ਅੱਛਾ, ਫਾਰਮਾਂ ਹੀ ਪੁਜਾ ਦਿੱਤੀ, ਕਿਸੇ ਦੇ ਘਰ ਪੁਜਾ ਦਿੱਤੀ। ਸਹੀ ਜੀ, ਕਿਸੇ ਅੱਛਾ ਜੀ, ਜੇ ਤੁਸੀਂ ਦਾਣੇ ਦੱਸੇਂਦੇ ਪਏ ਹੋ, ਇਹ ਦਾਣੇ ਤੁਸੀਂ ਮੁੜ ਆਪ ਖੁਦ ਰੱਖੇਂਦੇ ਜਾਂ ਮਾਲਕਾਂ ਨੂੰ ਦੇ ਚੁੜੇਂਦੇ? ਨਾਲ ਸ਼ਾਇਦ ਤੁਸੀਂ ਕਾਟ ਕੁੱਟ ਕੇ ਲੈ ਜਾਂਦੇ ਹੋ ਸ਼ਾਮ ਘਰ ਲੈ ਬੈਂਦੇ ਟਰੈਕਟਰ, ਤੇ ਇਹਦੇ ਵਿੱਚ ਜਿਹੜੀ ਉਹ ਚੈਪਰ ਲੱਗੀ ਹੋਈ ਹੈ, ਇਹ ਹੁਣ ਸਾਫ਼ ਸੂਫ਼ ਕਰਿੰਦੇ ਹੋ ਕਿ ਨਹੀਂ ਕਰਿੰਦੇ? ਅੱਛਾ, ਸਾਫ਼ ਸੂਫ਼ ਕੋਈ ਨਹੀਂ ਕਰਨੀ ਆਉਂਦੀ? ਸਹੀ, ਅੱਛਾ, ਗਰੀਸ ਕਿਉਂ ਲੈਂਦੇ ਹੋ? ਗਰੀਸ ਅਗਰ ਕੋਈ ਬੈਰੰਗ ਮਸਲੇ ਦੇ ਵਿੱਚ ਦੁਰਘਟਨਾ ਦਾ ਖਤਰਾ ਹੈ, ਗੱਡੀ ਲਈ ਗਰੀਸ ਇਸ ਤੋਂ ਕਰਕੇ ਵੀ ਬੈਰੰਗ ਨਾ ਦੋ। ਸਹੀ, ਅੱਛਾ ਅੱਛਾ, ਇੱਥੇ ਫਰਜ਼ ਕੀ ਤਾਂ ਖਰਾਬ ਹੋ ਜਾਂਦੀ ਹੈ, ਪਤਾ ਚੱਲ ਜਾਂਦਾ? ਪਤਾ ਚੱਲ ਜਾਏਗਾ। ਅੱਛਾ, ਕਿਸ ਤਰ੍ਹਾਂ ਪਤਾ ਚੱਲ ਜਾਂਦਾ? ਇਸ ਤਰੀਕੇ ਨਾਲ ਚੱਲੇਗਾ, ਜਿਹੜਾ ਬੈਰੰਗ ਹੋਏਗਾ ਨਾ, ਉਹ ਆਵਾਜ਼ ਕਰੇਗਾ, ਅਗਰ ਕਟਰ ਅੜਦਾ ਪਿਆ ਫਿਰ ਆਵਾਜ਼ ਕਰੇਗਾ, ਸਾਨੂੰ ਦੇਖਾਂਗੇ ਵੀ ਆਵਾਜ਼ ਕਿੱਥੋਂ ਆ ਰਹੀ ਹੈ। ਅੱਛਾ, ਪਤਾ ਚੱਲ ਜਾਏਗਾ ਫਲਾਣ ਚੀਜ਼ ਦੀ ਖਰਾਬ ਹੋ। ਅੱਛਾ, ਇਹ ਜਿਹੜੇ ਦਾਤਰੀ ਵਗੈਰਾ ਲੱਗੀ ਹੋਈ ਹੈ ਤੇ ਇਹ ਫਰਜ਼ ਕਿਤੇ ਖਰਾਬ ਹੋ ਜਾਂਦੇ ਨੇ, ਇਹ ਨਵੇਂ ਮਿਲ ਜਾਂਦੇ? ਮਿਲ ਜਾਂਦੇ। ਕਿੱਥੋਂ ਲੈ ਕੇ ਆਉਂਦੇ? ਮਿਲ ਜਾਂਦੇ। ਠੀਕ, ਅੱਛਾ, ਚੈਪਰ ਕਿਤਨੇ ਦੀ ਆ ਰਹੀ ਹੈ? ਤਕਰੀਬਨ ਆ ਰਹੀ ਹੈ, ਨਵੀਂ ਤੇ ਆ ਰਹੀ ਹੈ 7-8 ਲੱਖ ਰੁਪਏ। ਤੇ ਟਰੈਕਟਰ? ਟਰੈਕਟਰ 34 ਲੱਖ। ਅੱਛਾ, ਕੋਈ ਬੰਦਾ ਖਰੀਦਣਾ ਚਾਹੇ ਕਿਤੇ ਨਾ ਮੁਨਾਫਾ ਹੈ? ਅਗਰ ਬੰਦੇ ਦੀ ਆਪਣੀ ਹੋਵੇ? ਆਪਣੀ ਹੋਵੇ ਤੇ ਮਕਸਦ ਮੁਨਾਫਾ ਕਮ ਅਜ਼ ਕਮ 2-2.5-3 ਲੱਖ ਸੀਜ਼ਨ ਦੇ ਵਿੱਚ ਬਚ ਜਾਂਦਾ ਹੈ। ਅੱਛਾ, ਸੀਜ਼ਨ ਦੇ ਕਿੰਨੇ ਦਿਨ ਹੁੰਦੇ? 15-20 ਦਿਨਾਂ ਦੇ ਵਿੱਚ 2-2.5-3 ਲੱਖ ਰੁਪਏ ਬਚ ਜਾਂਦਾ ਹੈ। ਵਾਜੀ ਵਾ, ਗੁੱਡ। ਕਿਸੇ ਆ ਕੇ ਵੀ ਤੂੰ ਆ ਕੇ ਜਾਂ ਦੂਸਰੇ ਕਿਸੇ ਆ ਕੇ ਵੀ ਇੱਕ ਟਰਾਲੀ ਨਾਲ ਬਣਾ ਕੇ ਦੇ, ਉਹ ਸਾਡੇ ਕੋਲ ਟਾਈਮ ਨਹੀਂ ਹੁੰਦਾ। ਹੁਣ ਖਰੀਦਣਾ, ਖਰੀਦ ਕੇ ਉਸ ਤੋਂ ਬਾਅਦ ਉਹਦੀ ਤੂੜੀ ਬਣਾ ਕੇ, ਤੂੜੀ ਭਾਵੇਂ ਕੋਈ ਆ ਕੇ ਵੀ ਸਾਨੂੰ ਟਰਾਲੀ ਸੱਟ ਕੇ ਦੇ ਦਿਓ, ਹੁਣ ਭਾਵੇਂ ਉਹਨਾਂ ਨੂੰ ਦੇ ਦੇ। ਅੱਛਾ, ਤੂੜੀ ਕਿਸੇ ਨੂੰ ਬਣਾ ਕੇ ਨਹੀਂ ਦਿੰਦੇ, ਮੇਰਾ ਨਾਲ ਹੈ, ਮੈਨੂੰ ਇੱਕ ਟਰਾਲੀ ਬਣਾ ਕੇ ਦੇ ਦੇ, ਉਹ ਸਾਡੇ ਕੋਲ। ਅੱਛਾ ਅੱਛਾ, ਇਹ ਤੂੜੀ ਹੈ ਭਾਈ, ਮੋਟੀ ਨਿਕਲ ਰਹੀ ਹੈ, ਬਰੀਕ ਨਿਕਲ ਰਹੀ ਹੈ? ਸਿਰ ਤੇ ਮੁਨਸਰ ਹੈ ਜੀ। ਉਹ ਕਿਸ ਤਰ੍ਹਾਂ ਜੀ? ਉਹ ਮਕਸਦ ਹੈ, ਅਗਰ ਜਾਲ ਥੋੜੀ ਜਿਹਾ ਉੱਚਾ ਹੈ ਤਾਂ ਤੂੜੀ ਮੋਟੀ ਕੱਢੇਗੀ। ਅੱਛਾ, ਅਗਰ ਜਾਲ ਥੋੜੀ ਜਿਹਾ ਨੀਵਾਂ ਰੱਖਾਇਆ ਹੋਇਆ ਤਾਂ ਤੂੜੀ ਬਰੀਕ ਥ੍ਰੈਸ਼ਰ ਤਰ੍ਹਾਂ ਤੂੜੀ ਕੱਢੇਗੀ। ਵਾਹ। ਅੱਛਾ, ਇਹਦੇ ਵਿੱਚ ਚਾਲ ਵਗੈਰਾ ਨਹੀਂ ਹੁੰਦੀਆਂ? ਨਹੀਂ ਜੀ, ਡਰਾਈਵਰ ਤੇ ਸਭ ਕੁਝ ਮੁਨਸਬ ਹੁੰਦਾ, ਡਰਾਈਵਰ ਤੇ ਮੁਨਸਬ। ਅੱਛਾ ਚਾਚਾ, ਇਹ ਜਿਹੜੀ ਚਾਪਾ ਚੱਲ ਰਹੀ ਹੈ, ਇਹ ਪਾਕਿਸਤਾਨੀ ਆਵਾਮ ਨੂੰ ਕੋਈ ਇਸ ਦੇ ਬਾਰੇ ਕੋਈ ਪੈਗਾਮ ਦੇਣਾ ਚਾਹੋ? ਪੈਗਾਮ ਇਹ ਵੀ, ਅਗਰ ਉਹਦੇ ਕੋਲ ਪੈਸਾ ਹੈ, ਟਰੈਕਟਰ ਲੈ ਲਵੇ, 385 ਲੈ ਲਵੇ, ਤਮੰਗ ਲੈ ਲਵੇ, 75 ਲੈ ਲਵੇ, ਮਸ਼ੀਨ ਆਪਣਾ ਚਾਪਰ ਲੈ ਲਵੇ, ਲੈ ਕੇ ਆਦੀ ਰੋਜ਼ੀ ਕਮਾਵੇ, ਅਲਹਮਦੁਲਿਲਾ ਅੱਲਾ ਤਾਲਾ ਰੋਜ਼ੀ ਦਿੰਦਾ। ਡਰਾਈਵਰ ਰੱਖੇ ਤੇ ਕਿਤਨੀ ਬੱਚਤ ਆਉਂਦੀ ਹੈ? ਬਗੈਰ ਡਰਾਈਵਰ ਤੇ ਡਰਾਈਵਰ ਹੁੰਦਾ ਹੈ, 45-50 ਹਜ਼ਾਰ ਤੇ ਹੈਲਪਰ ਹੁੰਦਾ ਹੈ, ਇੱਕ ਤੀਸਰਾ ਬੰਦਾ ਮੋਟਰਸਾਈਕਲ ਤੇ ਕੋਈ ਚੀਜ਼ ਟੁੱਟ ਜਾਂਦੀ ਹੈ, ਅੱਗੇ ਪਿੱਛੇ ਕੋਈ ਧੰਦਾ ਗਰਾਰੀ ਦਾ ਟੁੱਟ ਗਿਆ, ਉਹ ਜਾ ਕੇ ਲੈ ਆਉਂਦੀ, ਉਹ ਆਣ ਕੇ ਫਿੱਟ ਕਰਾ ਲੇ, ਇਸ ਤਰੀਕੇ ਨਾਲ ਅਲਹਮਦੁਲਿਲਾ ਅੱਲਾ ਪਾਕ ਦਾ ਬੜਾ ਸ਼ੁਕਰ ਹੈ, ਰੋਜ਼ ਦੀ ਬਚ ਗਈ। ਅੱਛਾ, 18 ਦਿਨ ਤੇ ਹੋਏ ਖਲੋਤੇ ਤੁਸੀਂ ਚੈਪਰ ਚਲਾ ਰਹੇ ਹੋ ਜੀ? ਸਾਨੂੰ ਅੱਜ 18 ਬੰਦੇ ਮਿਲੇ। ਅੱਛਾ, 18 ਦਿਨ ਹੋ ਗਏ ਤੁਸੀਂ ਚਲਾਈਂਦੇ ਨੋ, ਤੇ ਚੈਪਰ ਕਿਤਨੀ ਵਾਰੀ ਖਰਾਬ ਹੋ ਚੁੱਕੀ ਹੈ? ਯਾਰ ਅਲਹਮਦੁਲਿਲਾ, ਇੱਕ ਦਾ ਖਾਲੇ ਦੇ ਵਿੱਚ ਜੁੱਟ ਪਾਈਏ, ਖਰਚਾ ਤਾਂ ਕੋਈ ਨਹੀਂ, ਕੋਈ ਖਰਚਾ ਕੋਈ ਨਹੀਂ। ਵਾਹ ਜੀ, ਸਿਰਫ ਉਹ ਕਾਲਜ ਨਾਲ ਬੈਲਡ ਠੀਕ ਹੈ।
ਅੱਛਾ ਇਹ ਲੱਗਦਾ ਇਤਨਾ ਬੰਦਾ ਨਾ ਡਰਾਈਵਰ ਠੀਕ ਹੋਵੇ ਤਾਂ ਖਰਾਬ ਨਹੀਂ ਹੁੰਦੀ ਫਰਜ਼ ਕੀਤਾ ਕੋਈ ਕਸਟਮਰ ਆ ਵੇਂਦਾ ਤੁਹਾਡੇ ਕੋਲ ਹੁਣ ਤੁਸੀਂ ਕਿਸ ਤਰ੍ਹਾਂ ਮੁਤਮਿਨ ਕਰਿੰਦੇ ਹੋ ਮੁਤਮਿਨ ਨੂੰ ਤੂੜੀ ਵੀ ਖਾਵਾਂਗੇ ਅਗਰ ਉਹਨੂੰ ਤੂੜੀ ਪਸੰਦ ਹੈ ਤੇ ਉਹ ਮੁਤਮਿਨ ਹੈ ਅਗਰ ਤੂੜੀ ਨਹੀਂ ਪਸੰਦ ਹੋਰ ਚੈਪਰਾਂ ਜਾ ਕੇ ਦੇਖ ਲਵੇ ਉਹਨਾਂ ਦੇ ਸਾਡੇ ਚੈਪਰਾਂ ਦੀ ਤੂੜੀ ਦਾ ਫਰਕ ਜ਼ਰੂਰ ਹੋਵੇ ਮੇਰੇ ਕਸਟਮਰ ਆਂਦਾ ਜ਼ਿਆਦਾਤਰ ਕਿਹੜੀ ਚੀਜ਼ ਵੇਂਦਾ ਕਸਟਮਰ ਸਿਰਫ ਆ ਕੇ ਵੇਖਦਾ ਵੀ ਮੈਂ ਤੂੜੀ ਵੀ ਲਾਉਣੀ ਹੈ ਵੀ ਮੈਂ ਇਹ ਚੀਜ਼ ਨੂੰ ਵੇਖਣਾ ਵੀ ਤੂੜੀ ਕਿਤਨੀ ਬਰੀਕ ਹੈ ਮੋਟੀ ਹੈ ਜਿਸ ਤਰੀਕੇ ਤੁਸੀਂ ਆਖ ਰਹੇ ਹੋ ਮੈਂ ਡੰਗਰ ਨਹੀਂ ਖਾਂਦੇ ਇਸੇ ਤਰੀਕੇ ਨਾਲ ਉਹ ਕਸਟਮਰ ਇਸ ਚੀਜ਼ ਨੂੰ ਵੇਖਣਾ ਵੀ ਤੂੜੀ ਮੇਰੀ ਬਰੀਕ ਚਾਹੀਦੀ ਸਾਫ਼ ਚਾਹੀਦੀ ਹੈ ਯਾਨੀ ਕਿ ਵਿੱਚ ਮਿੱਟੀ ਨਾ ਹੋਵੇ ਸਾਡੇ ਤਾਂ ਅਲਹਮਦੁਲਿਲਾ ਤੇ ਜਾਲੀ ਲਵਾਈਏ ਮਿੱਟੀ ਨਿਕਲਦੀ ਰਹਿੰਦੀ ਹੈ ਅੱਛਾ ਅੱਛਾ ਚਾਚੂ ਇਹ ਜਿਹੜਾ ਨਾੜ ਇਹ ਪਿਆ ਅਗਰ ਸਿੰਨ ਹੋਵੇ ਤਾਂ ਚੈਪਰ ਚਲਦੀ ਹੈ ਕਿ ਨਹੀਂ ਚਲਦੀ ਇਹ ਬਿਲਕੁਲ ਨਾੜ ਦੁੱਖੋ ਵਿੱਚ ਚਲਦੀ ਅੱਛਾ ਇਹਦੇ ਨਾੜ ਤੋਂ ਬਿਲਕੁਲ ਗੱਡੀ ਤੋਂ ਲੋਡ ਪਾਉਂਦੀ ਉਹਨੇ ਚੀਜ਼ ਕੋਈ ਨਾ ਕੋਈ ਚੀਜ਼ ਤੋੜਦੇ ਸੀ ਜਿੱਥੇ ਅਗਰ ਬੰਦ ਕੀਤਾ 8-9 ਕਿਲੇ 8-9 ਲੀਟਰ ਖਾਂਦਾ ਨਾ ਉੱਤੇ 12-13 ਲੀਟਰ ਤੇ ਪਹੁੰਚ ਜਾਂਦਾ ਖਾਣਾ ਪੀਣਾ ਬੈਠਣਾ ਉੱਠਣਾ ਬੈਠਣਾ ਉੱਠਣਾ ਜਿੱਥੇ ਰਾਤ ਪੈ ਗਈ ਉੱਥੇ ਸੌ ਗਿਆ ਉਸ ਤੋਂ ਬਾਅਦ ਖਾਣਾ ਪੀਣਾ ਮਾਲਕਾਂ ਆ ਕੇ ਤੁਹਾਨੂੰ ਰੋਟੀ ਸ਼ਾਮ ਦੀ ਦੇਣੀ ਸੁਬਹ ਦਾ ਨਾਸ਼ਤਾ ਦੇਣਾ ਦੁਪਹਿਰ ਦਾ ਖਾਣਾ ਦੇਣਾ ਸਹੀ ਅੱਛਾ ਰਾਤ ਚਲਾਈਂਦੇ ਹੋ ਰਾਤ ਬਸ ਜਿਤਨੇ ਅਗਰ ਤਰੇਲ ਨਹੀਂ ਪੈਂਦੀ ਮੁੜ 10-1 ਵਜੇ ਤੱਕ ਚਲੇ ਨੇ ਉਸ ਤੋਂ ਬਾਅਦ ਬੰਦ ਕਰਕੇ ਸੌਂ ਗਿਆ ਅਗਰ ਤਰੇਲ ਪੈਣ ਲੱਗ ਗਏ ਉਸ ਤੋਂ ਬਾਅਦ ਫਿਰ ਨਹੀਂ ਚਲਦੀ ਬੰਦ ਕਰਦੇ ਮਗਰ ਟਾਈਮ ਵੀ ਬੰਦ ਕਰਕੇ ਸੌਂ ਗਏ ਯਸ਼ਾ ਟਾਈਮ ਸਹੀ ਅਲੈਂਦੇ ਬਾਕੀ ਕੋਈ ਲੱਕੜ ਆ ਵੈਂਦੀ ਹੈ ਕੋਈ ਵੱਟਾ ਆ ਵੈਂਦਾ ਜਾਂਦੀਆਂ ਨੂੰ ਕੋਈ ਮਸਲਾ ਨਹੀਂ ਅੱਛਾ ਬਾਦ ਕਾਦੀ ਇੱਟਾਂ ਟੱਪ ਜਾਂਦੀਆਂ ਲੱਕੜਾਂ ਤੇ ਲੱਕੜਾਂ ਰਹਿ ਗਈਆਂ ਇੱਟਾਂ ਟੱਪ ਜਾਂਦੀਆਂ ਉਹ ਮੁੜ ਛੁਰੀਆਂ ਇਤਨੀਆਂ ਕਿਤੇ ਦਿਨ ਉਹਨਾਂ ਨੂੰ ਦੋਵਾਂ ਪਾਸੋਂ ਆਰ ਹੀ ਲੱਗ ਗਈ ਹੋਈ ਉਦੋਂ ਕੱਟ ਕੇ ਤੇ ਮਿਹਰਬਾਨੀ ਸ਼ੁਕਰੀਆ ਚਾਚੂ ਤੁਸੀਂ ਸਾਨੂੰ ਆਪਣਾ ਕੀਮਤੀ ਟਾਈਮ ਵਿੱਚ ਟਾਈਮ ਦਿੱਤਾ ਜੀ ਬੜੀ ਖੁਸ਼ੀ ਹੈ ਤੁਹਾਨੂੰ ਮਿਲ ਕੇ ਮਿਹਰਬਾਨੀ ਸ਼ੁਕਰੀਆ ਥੈਂਕਸ ਸਲਾਮ ਗੁਜ਼ਾਰ ਦਿਓ ਮੇਰੇ ਵੀ ਪਾਕਿਸਤਾਨੀ ਭਾਈਓ ਸੇ ਯੇ ਪੈਗਾਮ ਹੈ ਕਿ ਆਪ ਵੀ ਯੇ ਚੈਪਰ ਵਗੈਰਾ ਲੇਂ ਔਰ ਆਪਣਾ ਕਾਮ ਸਟਾਰਟ ਕਰੇਂ ਔਰ 10 ਲੱਖ ਸੇ ਵੀ ਕਾਮ ਸਟਾਰਟ ਹੋ ਸਕਤਾ ਹੈ ਔਰ ਇਸਮੇ ਇਤਨਾ ਖਰਚਾ ਵੀ ਨਹੀਂ ਹੈ ਚੈਪਰ ਕਾ ਉਮੀਦ ਕਰਤਾ ਹੂੰ ਆਪਕੋ ਯੇ ਮੇਰੀ ਵੀਡੀਓ ਪਸੰਦ ਆਈ ਹੋਗੀ ਔਰ ਕਰਤੇ ਹੈ ਇਸ ਵੀਡੀਓ ਕਾ ਐਂਡ ਤਬ ਤੱਕ ਕੇ ਲੀਏ ਅੱਲਾਹ ਹਾਫਿਜ਼।